ਦਿਲ ਕਰਦਾ ਸੀ ਯੂਰਪ ਜਾਈਏ, ਹੈਟ ਤੇ ਕਾਲੀ ਅਣਖ ਪਾਈਏ। ਇਹ ਤੋਂ ਦਿਲ ਕਰਦਾ ਸੀ ਯੂਰਪ ਜਾਈਏ, ਹੈਟ ਤੇ ਕਾਲੀ ਅਣਖ ਪਾਈਏ, ਪੀਟਰ ਰਾਬਰਟ ਯਾਰ ਬਣਾਈਏ, ਪੀਜ਼ੇ ਬਰਗਰ ਡੋਨਰ ਖਾਈਏ। ਇੱਥੇ ਜਾਨ ਫਸਾ ਬੈਠੇ ਹਾਂ, ਅਸੀਂ ਕਿੱਥੇ ਆ ਬੈਠੇ ਹਾਂ। ਗੱਡੀ ਠੀਕ ਕਰਾਉਣ ਸੀ ਜਾਣਾ, ਪੰਜ ਛੇ ਬਿੱਲ ਚੁਕਾਉਣ ਸੀ ਜਾਣਾ, ਕੰਮ 'ਤੇ ਸ਼ਕਲ ਦਿਖਾਉਣ ਸੀ ਜਾਣਾ, ਪੈਸੇ ਚਾਰ ਕਮਾਉਣ ਸੀ ਜਾਣਾ, 60 ਦੀ ਟਿਕਟ ਲਵਾ ਬੈਠੇ ਹਾਂ, ਅਸੀਂ ਕਿੱਥੇ ਆ ਬੈਠੇ ਹਾਂ। ਔਰ ਪਿੰਜਰੇ ਦੇ ਵਿੱਚ ਫੜਕ ਗਏ ਹਾਂ, ਪਿੰਜਰੇ ਦੇ ਵਿੱਚ ਫੜਕ ਗਏ ਹਾਂ, ਟੈਕਸੀ ਕਰ ਕਰ ਖੜਕ ਗਏ ਹਾਂ। ਪਿੰਜਰੇ ਦੇ ਵਿੱਚ ਫੜਕ ਗਏ ਹਾਂ, ਟੈਕਸੀ ਕਰ ਕਰ ਖੜਕ ਗਏ ਹਾਂ। ਪਾਇਲਟ ਬਣਨ ਦਾ ਸ਼ੌਕ ਸੀ ਲੇਕਿਨ ਹਰ ਥਾਂ ਸੜਕੋ ਸੜਕ ਗਏ ਹਾਂ। ਪਿੰਜਰੇ ਦੇ ਵਿੱਚ ਫੜਕ ਗਏ ਹਾਂ, ਟੈਕਸੀ ਕਰ ਕਰ ਖੜਕ ਗਏ ਹਾਂ। ਪਾਇਲਟ ਬਣਨ ਦਾ ਸ਼ੌਕ ਸੀ ਲੇਕਿਨ ਹਰ ਥਾਂ ਸੜਕੋ ਸੜਕ ਗਏ ਹਾਂ। ਸਾਰੇ ਜੋੜ ਹਿਲਾ ਬੈਠੇ ਹਾਂ, ਅਸੀਂ ਕਿੱਥੇ ਆ ਬੈਠੇ ਹਾਂ। ਰੋਬ ਜ਼ਰਾ ਵੀ ਪਾ ਨਹੀਂ ਸਕਦੇ, ਬੱਚਿਆਂ ਨੂੰ ਦੋ ਲਾ ਨਹੀਂ ਸਕਦੇ। ਇਸ ਮੁਲਕ ਆਪਣੇ ਕਾਨੂੰਨ ਹੈ ਕਿ ਰੋਬ ਜ਼ਰਾ ਵੀ ਪਾ ਨਹੀਂ ਸਕਦੇ, ਬੱਚਿਆਂ ਨੂੰ ਦੋ ਲਾ ਨਹੀਂ ਸਕਦੇ, ਇੱਥੇ ਕੰਨ ਫੜਾ ਨਹੀਂ ਸਕਦੇ, ਬੇਗਮ ਨੂੰ ਧਮਕਾ ਨਹੀਂ ਸਕਦੇ। ਇੱਥੇ ਕੰਨ ਫੜਾ ਨਹੀਂ ਸਕਦੇ, ਬੇਗਮ ਨੂੰ ਧਮਕਾ ਨਹੀਂ ਸਕਦੇ, ਮੁੱਛ ਨੀਵੀਂ ਕਰਵਾ ਬੈਠੇ ਹਾਂ, ਅਸੀਂ ਕਿੱਥੇ ਆ ਬੈਠੇ ਹਾਂ। ਔਰ MOT ਕਰਵਾਉਣ ਦੇ ਰੌਲੇ, ਕੌਂਸਲ ਟੈਕਸ ਚੁਕਾਉਣ ਦੇ ਰੌਲੇ, ਘਰ ਦੀਆਂ ਕਿਸ਼ਤਾਂ ਲਾਉਣ ਦੇ ਰੌਲੇ, ਉੱਤੋਂ ਪਾਕਿਸਤਾਨ ਦੇ ਰੌਲੇ, ਸੋਚਾਂ ਨਾਲ ਚਕਰਾ ਬੈਠੇ ਹਾਂ, ਅਸੀਂ ਕਿੱਥੇ ਆ ਬੈਠੇ ਹਾਂ। ਔਰ ਖਤ ਇਹ ਇੰਨੇ ਸੁੱਟ ਜਾਂਦੇ ਨੇ, ਪੜ੍ਹ ਕੇ ਦਿਲ ਹੀ ਟੁੱਟ ਜਾਂਦੇ ਨੇ। ਖਤ ਇਹ ਇੰਨੇ ਸੁੱਟ ਜਾਂਦੇ ਨੇ, ਪੜ੍ਹ ਕੇ ਦਿਲ ਹੀ ਟੁੱਟ ਜਾਂਦੇ ਨੇ। ਗੋਰੇ ਹੱਸ ਕੇ ਲੁੱਟ ਜਾਂਦੇ ਨੇ, ਕਾਲੇ ਐਵੇਂ ਕੁੱਟ ਜਾਂਦੇ ਨੇ। ਖਤ ਇੰਨੇ ਸੁੱਟ ਜਾਂਦੇ ਨੇ, ਪੜ੍ਹ ਕੇ ਦਿਲ ਹੀ ਟੁੱਟ ਜਾਂਦੇ ਨੇ। ਗੋਰੇ ਹੱਸ ਕੇ ਲੁੱਟ ਜਾਂਦੇ ਨੇ, ਕਾਲੇ ਐਵੇਂ ਹੀ ਕੁੱਟ ਜਾਂਦੇ ਨੇ। ਲੱਗਦਾ ਪੰਗਾ ਹੀ ਪਾ ਬੈਠੇ ਹਾਂ, ਅਸੀਂ ਕਿੱਥੇ ਆ ਬੈਠੇ ਹਾਂ। ਔਰ ਹੁਣ ਤੇ ਗਾਉਣ ਨੂੰ ਦਿਲ ਨਹੀਂ ਕਰਦਾ, ਪੀਜ਼ੇ ਖਾਣ ਨੂੰ ਦਿਲ ਨਹੀਂ ਕਰਦਾ। ਹੁਣ ਤੇ ਗਾਉਣ ਨੂੰ ਦਿਲ ਨਹੀਂ ਕਰਦਾ, ਪੀਜ਼ੇ ਖਾਣ ਨੂੰ ਦਿਲ ਨਹੀਂ ਕਰਦਾ। ਬਾਕੀ ਸਭ ਕੁਝ ਦਿਲ ਕਰਦਾ ਏ, ਕੰਮ 'ਤੇ ਜਾਣ ਨੂੰ ਦਿਲ ਨਹੀਂ ਕਰਦਾ। ਦਿਲ ਨੂੰ ਲੱਖ ਸਮਝਾ ਬੈਠੇ ਹਾਂ, ਅਸੀਂ ਕਿੱਥੇ ਆ ਬੈਠੇ ਹਾਂ। ਔਰ ਸਜਰੇ ਫੁੱਲ ਅਤੇ ਕਲੀਆਂ ਹੋਵਣ, ਆਪਣੇ ਪਿੰਡ ਦੀਆਂ ਗਲੀਆਂ ਹੋਵਣ, ਸਜਰੇ ਫੁੱਲ ਅਤੇ ਕਲੀਆਂ ਹੋਵਣ, ਆਪਣੇ ਪਿੰਡ ਦੀਆਂ ਗਲੀਆਂ ਹੋਵਣ, ਲੱਸੀ ਸਾਗ ਅਤੇ ਛਲੀਆਂ ਹੋਵਣ, ਅਸਲੀ ਖੋਏ ਦੀਆਂ ਡਲੀਆਂ ਹੋਵਣ। ਬਰਗਰ ਤੋਂ ਉਕਤਾ ਬੈਠੇ ਹਾਂ, ਅਸੀਂ ਕਿੱਥੇ ਆ ਬੈਠੇ ਹਾਂ। ਔਰ ਆਖਰ ਪੇ ਕੁਛ ਸੈਡ ਹੈ ਕਿ ਇੱਥੇ ਬੋਰਡ ਦੀ ਛਾਂ ਨਹੀਂ ਲੱਭਦੀ, ਇੱਥੇ ਬੋਰਡ ਦੀ ਛਾਂ ਨਹੀਂ ਲੱਭਦੀ, ਪਿੰਡ ਜਿਹੀ ਸੁੱਚੀ ਥਾਂ ਨਹੀਂ ਲੱਭਦੀ। ਮੁੱਦਤ ਬਾਅਦ ਵਤਨ ਜੇ ਜਾਈਏ, ਕਈਆਂ ਨੂੰ ਫਿਰ ਮਾਂ ਨਹੀਂ ਲੱਭਦੀ। ਇੱਥੇ ਬੋਰਡ ਦੀ ਛਾਂ ਨਹੀਂ ਲੱਭਦੀ, ਪਿੰਡ ਜਿਹੀ ਸੁੱਚੀ ਥਾਂ ਨਹੀਂ ਲੱਭਦੀ। ਮੁੱਦਤ ਬਾਅਦ ਵਤਨ ਜੇ ਜਾਈਏ, ਕਈਆਂ ਨੂੰ ਫਿਰ ਮਾਂ ਨਹੀਂ ਲੱਭਦੀ। ਦੋ ਥਾਂ ਪੇਚੇ ਪਾ ਬੈਠੇ ਹਾਂ, ਅਸੀਂ ਕਿੱਥੇ ਆ ਬੈਠੇ ਹਾਂ। ਔਰ ਪਿਛਲੇ ਸਾਲ ਬਹਾਨਾ ਲਾ ਕੇ, ਆਖਰੀ ਕਥਾ ਹੈ ਜੀ, ਕਿ ਪਿਛਲੇ ਸਾਲ ਬਹਾਨਾ ਲਾ ਕੇ ਇੱਕ ਪਰਦੇਸੀ ਦੇਸ਼ ਨੂੰ ਜਾ ਕੇ, ਕੱਲਿਆ ਬਹਿ ਇੱਕ ਕਬਰ ਸਰਾਣੇ, ਰੋਇਆ ਮਿੱਟੀ ਸੀਨੇ ਲਾ ਕੇ। ਹੀਰੇ ਲੋਕ ਗਵਾ ਬੈਠੇ ਹਾਂ, ਅਸੀਂ ਕਿੱਥੇ ਆ ਬੈਠੇ। ਆਫਟਰਨੂਨ Majid, is that, am I pronouncing that correct? Why don't you tell us how exactly you went broke? Me? I got married. Okay, so how did you go broke after marriage? No, I went broke because I got married.
What do you mean? Fam, my wedding day cost me 75 grand. 75 grand it cost me, bro. I earned 20 grand a year, bro, from my job. After tax, that's like 15 grand. I had to take out 2 loans, 4 credit cards, and I had to borrow money from my mate Mintu. And that kutta charged me haram interest as well, bro. I beg your pardon, what is a kutta? I can't sleep. Wedding day is going to be a happy day. I'm sad, bro. She wants to go to cinema. I can't go to cinema. I'm still paying for the wedding that we did 5 years ago, bro. Bro, we've got two kids here. Yeah? I have not even got my wedding video yet. But don't get me wrong. I love my wife to bits. She can cook a banging chicken curry. Don't get me wrong. Bless her cotton socks. I love her to bits. But she was not worth 75 grand. She was not worth 75 grand at all. And after our wedding, she's put on bare weight. And without makeup, she looks like a man.